ਜਿਹੜੇ ਅਹਿਮ ਫੈਸਲੇ ਸੀਗੇ ਇਸ ਜਗ੍ਹਾ ਦੇ ਉੱਪਰ ਹੋਏ ਸੀਗੇ ਜੀ, ਅਤੇ ਬਹਾਦਰ ਸ਼ਾਹ ਦੀ ਜਿਹੜੀ ਮਦਦ ਕਰਨੀ ਹੈ ਜਾਂ ਨਹੀਂ ਕਰਨੀ ਉਹ ਇਸ ਸਥਾਨ ਦੇ ਉੱਪਰ ਜਿਹੜੇ ਫੈਸਲੇ ਹੋਏ ਸੀਗੇ ਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੀਚਕ ਦੇ ਸਥਾਨ ਦੇ ਉੱਪਰ ਗਏ ਸੀ। ਕੀਚਕ ਕੌਣ ਸੀ? ਜੋ ਮਹਾਂਭਾਰਤ ਦੇ ਵਿੱਚ ਦ੍ਰੌਪਦੀ ਦੇ ਉੱਪਰ ਜਿਹੜੀ ਬੁਰੀ ਨਜ਼ਰ ਰੱਖ ਰਿਹਾ ਸੀਗਾ ਜੀ, ਅਤੇ ਭੀਮ ਸੈਨ ਨੇ ਜਿਹੜਾ ਉਸ ਨੂੰ ਮਾਰਿਆ ਸੀਗਾ ਜੀ। ਪਰ ਜਿਹੜਾ ਇੱਥੇ ਮਾਰਿਆ ਸੀਗਾ ਉਹ ਸੀਗਾ ਬਕਾਸੁਰ। ਥੋੜ੍ਹੀ ਗੁੰਜਾਇਸ਼ 'ਚੋਂ ਇਹਨੇ ਪੱਥਰ ਦੀ ਕੰਧ ਕਢਾ ਦਿੰਦੇ ਆ, ਅਤੇ ਨਹੀਂ ਆਹ ਥੋਰ ਦੀਆਂ ਕੰਧਾਂ ਹੁੰਦੀਆਂ ਜੀ ਇਹਨਾਂ ਦੀਆਂ, ਆਪਦੀਆਂ ਵੱਟਾਂ ਇਹਨਾਂ ਦੀਆਂ ਥੋਰ ਨਾਲ ਬਣਾਈਆਂ ਹੁੰਦੀਆਂ ਜੀ। ਇੱਥੋਂ ਇੱਕ ਕੰਕਾਲ ਵੀ ਨਿਕਲਿਆ ਸੀਗਾ 7.5 ਫੁੱਟ ਦਾ, ਉਹਦੀ ਖੁਦਾਈ ਵੀ ਹੋਈ ਹੈ। ਇਹ ਫਿਲਮਾਂ ਜੀ ਦਿਖਾਇਆ ਜਾਂਦਾ ਗੁੰਡੇ ਗੰਡੇ ਲੜਾਈ ਪੜ੍ਹਾਈ ਜੀ ਹੁੰਦੀ ਹੈ ਵੀ ਇੱਥੇ, ਹਾਂ ਵੀ ਇੱਥੇ ਆ ਕੇ ਕਬਜ਼ਾ ਲੈਣਾ, ਪੈਸਿਆਂ ਕ੍ਰੈਸ਼ਰਾਂ ਗੱਡੀਆਂ ਆਉਂਦੀਆਂ ਗੁੰਡੇ ਛੀਕਾਂ ਮਾਰਦੇ ਆਉਂਦੇ ਹੁੰਦੇ ਆ, ਆਹ ਸਾਰੀਆਂ ਚੀਜ਼ਾਂ ਜੀ। ਇਹ ਸੰਗਤ ਜੀ ਤੁਸੀਂ ਦਰਸ਼ਨ ਕਰ ਰਹੇ ਹੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨ ਛੋਹ ਸਥਾਨ ਗੁਰਦੁਆਰਾ ਬਘੌਰ ਸਾਹਿਬ ਰਾਜਸਥਾਨ ਦੇ ਵਿੱਚ ਖੜੇ ਜੀ। ਇਸ ਸਮੇਂ ਆਪਾਂ ਦਰਸ਼ਨ ਕਰਨ ਦੇ ਲਈ ਆਏ ਹਾਂ ਗੁਰੂ ਗੋਬਿੰਦ ਸਿੰਘ ਜੀ ਦਾ ਦਮਦਮਾ ਸਾਹਿਬ ਤੋਂ ਲੈ ਕੇ ਜਿਹੜਾ ਦੱਖਣ ਦਾ ਮਾਰਗ ਸੀ ਉਸ ਦੇ ਉੱਪਰ ਚੱਲਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਸਥਾਨ ਦੇ ਉੱਪਰ ਪਹੁੰਚੇ ਸੀਗੇ ਜੀ। ਰਾਜਸਥਾਨ ਦੇ ਵਿੱਚ ਇਹ ਜਗ੍ਹਾ ਹੈਗੀ ਜੀ, ਭੀਲਵਾੜਾ ਤੋਂ 40 ਕਿਲੋਮੀਟਰ ਦੀ ਦੂਰੀ 'ਤੇ ਇਹ ਸਥਾਨ ਹੈ ਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਦੱਖਣ ਵੱਲ ਚਾਲਾ ਪਾ ਰਹੇ ਸੀਗੀ, ਅਤੇ ਔਰੰਗਜ਼ੇਬ ਨਾਲ ਜਿਹੜੀ ਮੁਲਾਕਾਤ ਦਾ ਜਿਹੜਾ ਸੀਗਾ ਜੀ ਮਿਲਣ ਦਾ ਅੱਗੇ ਵੱਲ ਵੱਧ ਰਹੇ ਸੀ, ਅਤੇ ਭਾਈ ਧਰਮ ਸਿੰਘ ਜੀ ਇਸ ਜਗ੍ਹਾ ਦੇ ਉੱਪਰ ਗੁਰੂ ਸਾਹਿਬ ਦੇ ਨਾਲ ਜਿਹੜੀ ਮੁਲਾਕਾਤ ਹੁੰਦੀ ਹੈ ਜੀ, ਅਤੇ ਭਾਈ ਧਰਮ ਸਿੰਘ ਜੀ ਜਿਹੜੇ ਗੁਰੂ ਸਾਹਿਬ ਨੂੰ ਖਬਰ ਦਿੰਦੇ ਹੈ ਕਿ ਔਰੰਗਜ਼ੇਬ ਦੀ ਮੌਤ ਹੋ ਚੁੱਕੀ ਹੈ ਜੀ, ਅਤੇ ਉਹਨਾਂ ਦੇ ਦੋਵਾਂ ਪੁੱਤਰਾਂ ਦੇ ਵਿੱਚ ਜਿਹੜੀ ਖਾਨਾ ਜੰਗੀ ਸ਼ੁਰੂ ਹੋ ਚੁੱਕੀ ਹੈ ਗੱਦੀ ਦੇ ਵਾਸਤੇ, ਅਤੇ ਜੋ ਬਹਾਦਰ ਸ਼ਾਹ ਸੀ ਉਹ ਭਾਈ ਨੰਦ ਲਾਲ ਜੀ ਤੋਂ ਪੜ੍ਹੇ ਸੀਗੇ ਅਤੇ ਉਹ ਨੇੜਤਾ ਰੱਖਦੇ ਸਨ ਗੁਰੂ ਸਾਹਿਬ ਦੇ ਨਾਲ, ਅਤੇ ਜਿਹੜੇ ਅਹਿਮ ਫੈਸਲੇ ਸੀਗੇ ਇਸ ਜਗ੍ਹਾ ਦੇ ਉੱਪਰ ਹੋਏ ਸੀਗੇ ਜੀ। ਅਤੇ ਬਹਾਦਰ ਸ਼ਾਹ ਦੀ ਜਿਹੜੀ ਮਦਦ ਕਰਨੀ ਹੈ ਜਾਂ ਨਹੀਂ ਕਰਨੀ ਉਹ ਇਸ ਸਥਾਨ ਦੇ ਉੱਪਰ ਜਿਹੜੇ ਫੈਸਲੇ ਹੋਏ ਸੀਗੇ ਜੀ। ਇਸ ਸਥਾਨ ਤੋਂ ਚੱਲ ਕੇ ਫਿਰ ਜਿਹੜਾ ਆਗਰਾ ਵੱਲ ਜਾਣਾ, ਜਜੂਏ ਦੇ ਵਿੱਚ ਇਲਾਕੇ ਦੇ ਵਿੱਚ ਜਿਹੜੀ ਜੰਗ ਹੋਣੀ ਉਹਦੇ ਵਿੱਚ ਸਿੰਘ ਸਿਪਾਹੀ ਭੇਜਣੇ, ਗੁਰੂ ਸਾਹਿਬ ਦਾ ਜਿਹੜਾ ਤਾਰਾ ਆਜਮ ਨੂੰ ਆਪਣੇ ਤੀਰ ਦੇ ਨਾਲ ਮਾਰਨਾ, ਇਹ ਸਾਰਾ ਜਿਹੜਾ ਕੌਤਕ ਰਚ ਜਾਣੇ ਇਸ ਸਥਾਨ ਤੋਂ ਸ਼ੁਰੂ ਹੋਏ ਸੀਗੇ ਜੀ। ਇਸ ਸਥਾਨ ਤੋਂ ਗੁਰਦੁਆਰਾ ਭਗੌਰ ਸਾਹਿਬ ਤੋਂ ਗੁਰਦੁਆਰਾ ਕਲੰਗੀਧਰ ਸਾਹਿਬ ਇੱਥੋਂ ਹੀ ਜਿਹੜੇ ਅਹਿਮ ਫੈਸਲੇ ਹੋਏ ਸੀਗੇ ਜੀ। ਅਤੇ ਆਓ ਦਰਸ਼ਨ ਕਰਦੇ ਨਾਲੇ ਹੋਰ ਇਤਿਹਾਸ ਦੀਆਂ ਗੱਲਾਂ ਕਰਦੇ ਹਾਂ ਜੀ। ਔਰ ਕਈ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਜੀ ਗੁਰੂ ਸਾਹਿਬ ਦਾ ਜਿਹੜਾ ਇੱਕ ਜ਼ਿਕਰ ਆਉਂਦਾ ਹੈ ਕਿ ਜਿਹੜੇ ਗੁਰੂ ਸਾਹਿਬ ਜਦੋਂ ਬਘੌਰ ਸਾਹਿਬ ਆਏ ਸੀ ਤਾਂ ਕੀਚਕ ਜੋ ਮਹਾਂਭਾਰਤ ਦੇ ਵਿੱਚ ਹੋਇਆ ਜੀ ਉਸ ਦਾ ਸਥਾਨ ਦੇ ਉੱਪਰ ਗੁਰੂ ਸਾਹਿਬ ਗਏ ਸੀ ਜੀ। ਪਹਿਲਾਂ ਦਰਸ਼ਨ ਕਰਦੇ ਹਾਂ ਜੀ, ਫਿਰ ਕਰਦੇ ਹਾਂ ਇਤਿਹਾਸ ਦੀਆਂ ਗੱਲਾਂ। ਵਾਹਿਗੁਰੂ ਜੀ, ਲਵਾਓ ਹਾਜ਼ਰੀ, ਵਾਹਿਗੁਰੂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ
ਕੀਚਕ ਦੇ ਸਥਾਨ ਦੇ ਉੱਪਰ ਗਏ ਸੀ। ਕੀਚਕ ਕੌਣ ਸੀ? ਜੋ ਮਹਾਭਾਰਤ ਦੇ ਵਿੱਚ ਦ੍ਰੋਪਦੀ ਦੇ ਉੱਪਰ ਜਿਹੜੀ ਬੁਰੀ ਨਜ਼ਰ ਰੱਖ ਰਿਹਾ ਸੀਗਾ ਜੀ, ਅਤੇ ਭੀਮ ਸੈਨ ਨੇ ਜਿਹੜਾ ਉਸ ਨੂੰ ਮਾਰਿਆ ਸੀਗਾ ਜੀ, ਅਤੇ ਉਹਦਾ ਸਥਾਨ ਸੀਗਾ ਜੀ। ਅਤੇ ਉਸ ਦੇ ਉੱਪਰ ਗੁਰੂ ਸਾਹਿਬ ਦੇਖਣ ਦੇ ਲਈ ਗਏ ਸੀ। ਜਿਹੜਾ ਸਰੋਵਰ ਵਗੈਰਾ ਬਣਿਆ ਹੋਇਆ ਸੀ, ਉਹ ਜਿਹੜਾ ਉਹਦਾ ਵਰਣਨ ਕਰਦੇ ਹਨ ਕਵੀ ਸੈਨਾਪਤੀ ਜੀ, ਉਹ ਜ਼ਿਆਦਾਤਰ ਗੁਰੂ ਸਾਹਿਬ ਦੇ ਨਾਲ ਜਿਹੜਾ ਉਹਦਾ ਚੱਲਦੀ ਸੀਗੀ ਦੱਖਣ ਦੀ ਫੇਰੀ, ਉਦੋਂ ਉਹਦੇ ਨਾਲ ਸਨ ਜੀ। ਅਤੇ ਇਸ ਜਗ੍ਹਾ ਦਾ ਜਿਹੜਾ ਜ਼ਿਕਰ ਕਰਦੇ ਹਨ ਜੀ ਚਾਰ ਪ੍ਰਸਿੱਧ ਲੇਖਕ, ਭਾਈ ਕਾਹਨ ਸਿੰਘ ਜੀ ਨਾਭਾ, ਭਾਈ ਵੀਰ ਸਿੰਘ ਜੀ ਸੋਢੀ, ਤੇਜਾ ਸਿੰਘ ਜੀ ਚੂੜਾਮਣੀ ਜੀ, ਕਵੀ ਸੰਤੋਖ ਸਿੰਘ ਜੀ। ਔਰ ਜਿਹੜੇ ਹਨ ਜੀ ਸੈਨਾਪਤੀ ਜੀ, ਸੈਨਾਪਤੀ ਦਾ ਵੀ ਜ਼ਿਕਰ ਜਿਹੜਾ ਵਾ ਗੁਰੂ ਸਾਹਿਬ ਦੀ ਜਿਹੜੀ ਇਸ ਫੇਰੀ ਵੱਲ ਬਹੁਤ ਜ਼ਿਆਦਾ ਜ਼ਿਕਰ ਕੀਤੇ ਹਨ ਜੀ। ਉਹਦੇ ਜਿਹੜੇ ਰਸਤੇ ਹੈ ਉਹ ਮੰਨੇ ਜਾਂਦੇ ਹਨ। ਅਤੇ ਜਿਹੜਾ ਕੀਚਕ ਦੀ ਗੱਲ ਕਰਦੇ ਹਨ ਤਾਂ ਫਿਰ ਉਹ ਕੀਚਕ ਮਾਰਿਆ ਸੀਗਾ ਜੀ, ਉਹਦਾ ਜਿਹੜਾ ਸਥਾਨ ਮਿਲਦੇ, ਜਿਹੜਾ ਵਿਰਾਟ ਦਾ ਰਾਜਾ ਸੀਗਾ ਜੀ, ਵਿਰਾਟ ਹੈਗਾ ਜੀ ਦਾ ਰਾਜ ਪੈਂਦਾ ਉਹ ਅਲਬਰ ਦੇ ਕੋਲ, ਅਲਬਰ ਦੇ ਕੋਲ ਵੀ ਇੱਕ ਬਘੌਰ ਪੈਂਦਾ ਜੀ। ਅਤੇ ਕਹਾਣੀ ਸਾਰੀ ਜਿਹੜੀ ਤੁਹਾਡੇ ਸਾਹਮਣੇ ਰੱਖਤੀ ਜੀ, ਦੋਵੇਂ ਪੱਖ ਤੁਹਾਡੇ ਸਾਹਮਣੇ ਦੱਸੇ ਜੀ, ਚਾਰੇ ਪ੍ਰਸਿੱਧ ਜਿਹੜੇ ਇਤਿਹਾਸਕਾਰ ਉਹਦਾ ਜ਼ਿਕਰ ਕਰਦੇ, ਹੁਣ ਸੈਨਾਪਤੀ ਜੀ ਦਾ ਵੀ ਜਿਹੜਾ ਜ਼ਿਕਰ ਚੱਲਦਾ ਜੀ। ਅਤੇ ਸਿੱਖ ਹਿਸਟੋਰੀਅਨ ਇਹਨਾਂ ਆਪਸ ਮੇਂ ਇਹ ਜਿਹੜੀ ਚੀਜ਼ ਚੱਲਦੀ ਪਈ ਹੈ ਜੀ, ਇਹ ਬਘੌਰ ਸਾਹਿਬ ਹੈ ਜਾਂ ਅਲਵਰ ਵਾਲਾ ਬਘੌਰ ਸਾਹਿਬ, ਤੁਹਾਡੇ ਸਾਹਮਣੇ ਦੋਵੇਂ ਚੀਜ਼ਾਂ ਰੱਖੀਆਂ ਹਨ ਜੀ। ਅਤੇ ਕਿਹੜੇ ਨੂੰ ਸੈਨਾਪਤੀ ਜੀ ਉੱਥੇ ਜ਼ਿਕਰ ਕਰਦੇ ਹਨ, ਉਹ ਜਿਹੜਾ ਸਥਾਨ ਹੈ ਉਹ ਜਿਹੜਾ ਕੀਚਕ ਦਾ ਸਥਾਨ ਹੈ ਉਹ ਇਸ ਤੋਂ 300-400 ਕਿਲੋਮੀਟਰ ਦੂਰ ਹੈ। ਪਰ ਜਿਹੜਾ ਇੱਥੇ ਕਹਿੰਦੇ ਹਨ ਵੀ ਜਿਹੜਾ ਇੱਥੇ ਵੀ ਇੱਕ ਸਥਾਨ ਹੈ, ਉਹ ਜਿਹੜਾ ਭੀਮ ਸੈਨ ਦਾ ਜਿਹੜਾ ਪਾਂਡਵਾਂ ਦਾ ਜਿਹੜਾ ਕਹਿ ਸਕਦੇ ਗੁਪਤ ਕਾਲ ਦੇ ਵਿੱਚ ਰਹੇ ਸੀ, ਜਿਹੜੇ ਮਤਲਬ ਵੀ ਘਰੋਂ ਲੁਕ ਕੇ ਰਹੇ ਸੀ, ਉਹ ਇਸ ਜਗ੍ਹਾ 'ਤੇ ਵੀ ਆਏ ਸੀਗੇ। ਪਰ ਜਿਹੜਾ ਇੱਥੇ ਮਾਰਿਆ ਸੀਗਾ ਉਹ ਸੀਗਾ ਬਕਾਸੁਰ। ਇੱਥੇ ਵੀ ਜਿਹੜੀ ਇੱਕ ਜਗ੍ਹਾ ਬਣੀ ਹੋਈ ਹੈ, ਕਈ ਲੋਕ ਉਸ ਨੂੰ ਕਹਿੰਦੇ ਨੇ ਕੀਚਕ ਦੀ ਜਗ੍ਹਾ, ਪਰ ਉਹ ਕੀਚਕ ਦੀ ਨਹੀਂ ਹੈਗੀ। ਜੇ ਕੀਚਕ ਦੀ ਮੰਨਣਗੇ ਤਾਂ ਉਹ ਵਿਰਾਟ ਦਾ ਰਾਜਾ ਨਹੀਂ ਹੈਗਾ ਜੀ, ਵਿਰਾਟ ਦਾ ਰਾਜਾ ਇੱਥੇ 100 ਕਿਲੋਮੀਟਰ ਨਹੀਂ ਆ ਸਕਦਾ। ਅਤੇ ਇਹ ਚੀਜ਼ਾਂ ਤੁਸੀਂ ਜਿਹੜੀਆਂ ਮਿਲਾਨ ਤੁਸੀਂ ਤੁਹਾਡੇ ਸਾਹਮਣੇ ਚੀਜ਼ਾਂ ਹਨ ਜੀ। ਜਿਹੜਾ ਇਸ ਜਗ੍ਹਾ ਦੇ ਉੱਪਰ ਕੱਲ੍ਹ ਆਪਾਂ ਸਥਾਨ ਦੇ ਦਰਸ਼ਨ ਵੀ ਕਰਕੇ ਆਏ, ਉੱਥੇ ਉਹ ਜਿਹੜਾ ਕੀਚਕ ਦੀ ਜਗ੍ਹਾ ਨਹੀਂ, ਉਹ ਬਕਾਸੁਰ ਜਿਹੜਾ ਰਾਕਸ਼ਸ ਹੋਇਆ ਉਸ ਦਾ ਜਿਹੜਾ ਸਥਾਨ ਹੈ ਜੀ। ਅਤੇ ਇਹ ਇੱਥੋਂ ਦਾ ਇਤਿਹਾਸ, ਗੁਰੂ ਸਾਹਿਬ ਬਘੌਰ ਸਾਹਿਬ ਦੇ ਵਿੱਚ ਆਏ ਸਨ, ਇਹ ਬਘੌਰ ਸਾਹਿਬ ਉਹ ਹੈ ਜਾਂ ਉਹ ਹੈ ਇਹ ਮਾਲਕ ਆਪ ਜਾਣਦਾ ਹੈ ਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਜਾਣਦੇ ਹਨ ਉਹ ਕਿਹੜੇ ਬਘੌਰ ਸਾਹਿਬ ਦੇ ਵਿੱਚ ਸਨ ਜੀ। ਅਤੇ ਇਤਿਹਾਸਕਾਰਾਂ ਨੂੰ ਬੇਨਤੀ ਹੈ ਕਿ ਇਸ ਚੀਜ਼ ਨੂੰ ਗੁੱਥੀ ਨੂੰ ਸੁਲਝਾਇਆ ਜਾਵੇ। ਅਤੇ ਜੋ ਆਮ ਸੰਗਤ ਨੂੰ ਇਹਦੇ ਬਾਰੇ ਨਹੀਂ ਪਤਾ, ਪਰ ਥੋੜ੍ਹੀ ਜਿਹੀ ਇਹ ਆਮ ਜਿਹੜੇ ਲੋਕ ਤਾਂ ਦਰਸ਼ਨ ਕਰਨ ਲਈ ਆਉਂਦੇ, ਮਹਾਰਾਜ ਦਾ ਪ੍ਰਕਾਸ਼ ਹੈ ਹਰ ਜਗ੍ਹਾ, ਸਥਾਨ ਉਹੀ ਹੈ। ਪਰ ਜਿਹੜਾ ਇਤਿਹਾਸਿਕ ਤੱਥ ਅੱਗੇ ਜਾ ਕੇ ਸਦੀਆਂ ਬਾਅਦ ਇਹਨਾਂ ਦੇ ਕਾਫੀ ਉਲਝਣਾਂ ਪੈਦਾ ਹੋਰ ਹੋ ਜਾਣਗੀਆਂ ਜੀ। ਅਤੇ ਦਾਸ ਵੱਲੋਂ ਬੇਨਤੀ ਹੈ ਪੰਥਕ ਇਤਿਹਾਸਕਾਰ ਜਿਹੜੇ ਹੈਗੇ ਆ ਇਹਦੇ ਵੱਲ ਧਿਆਨ ਦੇਣ ਜੀ, ਅਤੇ ਇਹ ਚੀਜ਼ਾਂ ਦੇ ਦਰਸ਼ਨ ਕਰਾਏ ਜੀ। ਹੁਣ ਆਪਾਂ ਅੱਗੇ ਵੱਲ ਚਾਲ ਪਾਵਾਂਗੇ ਜੀ, ਇੱਥੋਂ ਚੱਲਾਂਗੇ ਭੀਲਵਾੜਾ, ਫਿਰ ਚੱਲਾਂਗੇ ਜੀ ਆਪਾਂ ਚਿਤੌੜਗੜ੍ਹ ਵੱਲ, ਅਤੇ ਇੱਥੋਂ ਆਪਾਂ ਚਾਲਾ ਪਾ ਰਹੇ ਹਾਂ ਜੀ।
ਗੁਰਦੁਆਰਾ ਸਾਹਿਬ ਤੋਂ ਚੱਲ ਕੇ ਆਪਾਂ 5 ਕਿਲੋਮੀਟਰ ਆ ਗਏ ਚਾਰ ਜੀ, ਅਤੇ ਅੱਜ ਚੱਲੇ ਆਪਾਂ 2:30 ਵਜੇ। ਕਾਰਨ ਕੀ ਹੈ ਜੀ, ਆਪਾਂ 10 ਦਿਨ ਹੋਏ ਚੱਲੀਆਂ ਲਗਾਤਾਰ, ਆਪਣੀ ਨੀਂਦ ਨਹੀਂ ਪੂਰੀ ਹੋ ਰਹੀ ਸੀ ਜੀ। ਰਾਤ ਨੂੰ 12 ਵਜੇ ਸੌਂਦੇ ਤੜਕੇ 5 ਜਾਂ 4 ਦੇ ਅਲਾਰਮ ਹੁੰਦਾ ਸੀਗਾ, ਅਤੇ ਕੱਲ੍ਹ ਤਾਂ ਦਿੱਕਤ ਆਉਣ ਲੱਗ ਗਈ ਸੀ, ਅਤੇ ਸਾਈਕਲ ਨਹੀਂ ਚੱਲ ਰਿਹਾ, ਸਰੀਰ ਤਾਂ ਥਕਾਵਟ ਮੰਨ ਗਿਆ ਸੀਗਾ ਜੀ, ਅਤੇ ਰਾਤ ਪੂਰੀ ਰਾਤ ਸੁੱਤੇ ਜੀ, ਅਤੇ ਦਿਨੇ ਵੀ ਰੈਸਟ ਕੀਤੀ। ਅੱਜ ਆਪਾਂ 40 ਕਿਲੋਮੀਟਰ ਹੀ ਜਾਣਾ ਇੱਥੋਂ, 30-40 ਕਿਲੋਮੀਟਰ, ਅਤੇ ਸੋਚਿਆ ਵੀ ਚਲੋ ਆਪਾਂ ਰਸਤਾ ਕਵਰ ਕਰਦੇ ਚੱਲਾਂਗੇ, ਅਤੇ ਉੱਥੇ ਇੱਕ ਆਪਣੇ ਪਿਛਲੇ ਚੱਕੇ ਦੀ ਤਾਰ ਟੁੱਟੀ ਹੋਈ ਆ, ਉਹ ਵੀ ਠੀਕ ਕਰਾਉਣੀ ਹੈ ਜੀ। ਅੱਜ ਫਿਰ 30 ਕਿਲੋਮੀਟਰ ਪਹੁੰਚਣਾ, ਉੱਥੇ ਵਿਜੇ ਸਾਈਕਲ ਸਟੋਰ ਆ ਸਰਦਾਰ ਜੀ ਦਾ, ਉੱਥੇ ਪਹੁੰਚਦੇ ਹਾਂ, ਅਤੇ ਬਾਡੀ ਵਗੈਰਾ ਚੱਲੀ ਜਾਂਦੀ ਹੈ ਜੀ। ਸਰਮਾ ਇੱਥੇ ਹੈ ਹੀ ਨਹੀਂ, ਕਣਕ ਹੈ ਕਿਤੇ ਬਿਰਲੀ ਬਿਰਲੀ, ਵੇਖ ਸਕਦੇ ਹੋ ਨਾਲ ਦੀ ਨਾਲ ਬੇੜੀਆਂ ਦੇ ਨਾਲ ਬੇੜਾ ਬੰਨੀ ਜਾਂਦੇ ਆ। ਰੁੱਗ ਵੱਢ ਲਿਆ, ਫੇੜ ਬੰਨੋ, ਚੱਬੀ ਬੰਨ ਤੀ, ਰੁੱਗ ਵੱਢ ਲਿਆ, ਫਿਰ ਖੜ੍ਹੇ ਹੋ ਗਏ, ਇਸ ਤਰੀਕੇ ਇਹਨਾਂ ਦਾ ਵੱਢਣ ਦਾ ਤਰੀਕਾ ਜੀ। ਆਹ ਜਿਹੜੇ ਪੱਥਰ ਪੁੱਥਰ ਦਾ ਜੀ, ਬਹੁਤ ਕਿਲਿਆਂ ਨੂੰ ਇਹਨਾਂ ਨੇ ਕੰਧਾਂ ਗੜ ਰੱਖੀਆਂ, ਆ ਜਿਵੇਂ ਕਿਲਿਆਂ ਦੀਆਂ ਕੰਧਾਂ ਵਾਲਾ ਕੰਮ ਹੀ ਹੈ, ਤਾਂ ਇਹ ਪੱਕਾ ਕੰਮ ਹੀ ਹੈ। ਪਸ਼ੂ ਬਹੁਤ ਜ਼ਿਆਦਾ ਇੱਥੇ, ਹਵਾਰਾ ਪਸ਼ੂ ਬਹੁਤ ਜ਼ਿਆਦਾ ਜੀ ਇੱਥੇ, ਅਤੇ ਆਹ ਤੁਹਾਨੂੰ ਦਿਖਾ ਰਹੇ। ਮੈਂ ਵੀ ਪੁੱਛਿਆ ਸੀਗਾ, ਮੈਂ ਵੀ ਇਹ ਕਾਰਨ ਕੀ ਹੈ ਵੀ ਇੰਨਾ ਪੱਕਾ ਕੰਮ ਆਉਂਦਾ, ਵੀ ਜਾਂ ਤਾਂ ਇੱਥੋਂ ਦੇ ਲੋਕ ਆਲ ਓਵਰ ਇੰਡੀਆ ਦੇ ਵਿੱਚ ਜਿਹੜੀ ਆਈਸਕ੍ਰੀਮ ਜਿਹੜਾ ਵੇਚਦੇ ਆ, ਫਲੂਦਾ, ਰਬੜੀ, ਇਹ ਸਾਰੇ ਇਸ ਇਲਾਕੇ ਦੇ ਹੈ, ਆਲ ਓਵਰ ਇੰਡੀਆ ਦੇ ਵਿੱਚ, ਥੋੜ੍ਹੀ ਗੁੰਜਾਇਸ਼ 'ਚੋਂ ਇੰਨੇ ਪੱਥਰ ਦੀ ਕੰਧ ਕਢਾ ਦਿੰਦੇ ਹੈ, ਅਤੇ ਨਹੀਂ ਆਹ ਥੋਰ ਦੀਆਂ ਕੰਧਾਂ ਹੁੰਦੀਆਂ ਜੀ ਇਹਨਾਂ ਦੀਆਂ, ਆਪਦੀਆਂ ਵੱਟਾਂ ਇਹਨਾਂ ਦੀਆਂ ਥੋਰ ਨਾਲ ਬਣਾਈਆਂ ਹੁੰਦੀਆਂ ਜੀ। ਹਾਂਜੀ, ਮੈਂ ਥੋਰ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਇਹ ਸਾਂਝੀ ਦੀ ਵੱਟ 'ਤੇ ਲੱਗਿਆ ਹੋਇਆ, ਅਤੇ ਕੋਈ ਬਾਹਰ ਵਗ ਗਿਆ ਤਾਂ ਬਸ ਉਹਦੀ ਨਿਸ਼ਾਨੀ ਇਹ ਥੋਰ ਹੀ ਹੈ ਜੀ, ਬਸ ਐਂ ਤੁਰੇ ਆਉਂਦੇ ਥਾਂ ਥਾਂ 'ਤੇ, ਕੁਛ ਹੋਵੇ ਨਾ ਹੋਵੇ, ਅਤੇ ਇਹ ਥੋਰ ਦੀਆਂ ਨਿਸ਼ਾਨੀਆਂ ਆਪਦੀਆਂ ਵੱਟਾਂ ਦੀਆਂ, ਅਤੇ ਥੋੜ੍ਹਾ ਜਿਹਾ ਸੌਖਾ ਬੰਦਾ ਹੈ ਤਾਂ ਉਹਨੇ ਆਪਦੀਆਂ ਪੱਥਰ ਦੀ ਕਢਾ ਰੱਖੀ ਹੈ ਜੀ। ਅੱਜ ਹੀ ਥੋੜ੍ਹੀਆਂ ਜਿਹੀਆਂ ਪੱਥਰ ਵਾਲੀਆਂ ਮੈਨੂੰ ਵੱਧ ਮਿਲੀਆਂ, ਦਿਸ਼ਾ ਦੇਖ ਸਕਦੇ ਹੋ, ਖਾਲੀ ਖੇਤ ਪਿਆ, ਇਹ ਬੰਦਾ ਕੋਈ ਬਾਹਰ ਕੰਮ ਕਰਨ ਗਿਆ, ਅਤੇ ਇਹਦੀ ਆਹ ਹੱਦਬੰਦੀ ਦੀ ਆਹ ਬਣੀ ਪਈ ਹੈ, ਆਹ ਕਿਸੇ ਦਾ ਖਾਲੀ ਪਿਆ ਜੀ, ਆਹ ਬੰਦਾ ਕੰਮ ਕਰਨ ਗਿਆ ਬਾਹਰ ਆਪਦਾ, ਅਤੇ ਖਾਲੀ ਪਿਆ, ਇਹਦੀ ਹੱਦਬੰਦੀ ਕਰ ਰੱਖੀ ਹੈ ਜੀ। ਆਹ ਚੀਜ਼ਾਂ ਜੀ ਇੱਥੋਂ ਦੀ ਗੱਲਬਾਤ ਜਿਹੜੀ ਹੈਗੀ ਹੈ, ਭੀਲਵਾੜੇ ਤੋਂ ਭਗੌਰ ਸਾਹਿਬ ਨੂੰ ਜਾ ਰਹੇ ਹਾਂ ਆਪਾਂ। ਸਾਹਮਣੇ ਦੇਖ ਰਹੇ ਕਿ ਅਸੀਂ ਬੋਰਡ ਲੱਗਿਆ ਜੀ 6 ਫੁੱਟ ਤੱਕ ਦਾ, ਅਤੇ ਇਹ ਜਿਹੜੀ ਹੈਗੀ ਜੀ ਨਦੀ ਹੈ ਜੀ, ਇਹ ਨਦੀ ਸੁੱਕੀ ਨਦੀ ਕਹਿ ਸਕਦੇ ਇਹਨੂੰ, ਨਾਮ ਸ਼ਾਇਦ ਇਹਦਾ ਕੁਠਾਰੀ ਨਦੀ ਹੈ ਜੀ, ਅਤੇ ਇਹਦੇ 'ਚ 2016 'ਚ ਆਇਆ ਸੀਗਾ ਪਾਣੀ, ਅਤੇ ਇਹ ਜਿਹੜੀ ਜ਼ਮੀਨ ਦੀ ਇੱਕ ਖਾਸੀਅਤ ਹੈ ਭੀਲਵਾੜੇ ਵਾਲੇ ਦੀ, ਜਿਹੜੀ ਇਹਦੇ ਵਿੱਚ ਪੱਥਰ ਬਹੁਤ ਜ਼ਿਆਦਾ ਥੱਲੇ, ਅਤੇ ਜੇ 2-4 ਸੈਂਟੀਮੀਟਰ ਜਾਂ ਥੋੜ੍ਹਾ ਜਿਹਾ ਮੀਂਹ ਪੈ ਗਿਆ, ਜਿਹੜਾ ਸੋਕ ਲਿਆ ਮੌਕੇ 'ਤੇ ਪਾਣੀ, ਅਤੇ ਸਾਰਾ ਭੱਜ ਲੈਂਦਾ ਜੀ ਆਪਦੇ ਢਾਲ ਵੱਲ, ਇਹ ਜਿਹੜਾ ਇਕੱਠਾ ਹੁੰਦਾ ਫਿਰਦਾ ਜੀ ਸਾਰਾ ਇਹ, ਆ ਤੁਸੀਂ ਦੇਖ ਸਕਦੇ ਦੂਰ ਤੱਕ ਜਿਹੜੀ ਇਹ ਨਦੀ ਹੈਗੀ ਜੀ, ਇਹ ਪਾਣੀ ਇਹਦਾ ਸਾਰਾ ਇਕੱਠਾ ਹੋ ਕੇ ਤਕਰੀਬਨ ਇੱਥੋਂ ਨਾਲ ਪਿੱਛੇ ਪੈਂਦਾ ਜੀ 50-60 ਕਿਲੋਮੀਟਰ ਸਰੇਰੀ ਬਾਂਧ, ਸਰੇਰੀ ਬੰਨ੍ਹ 'ਚ ਜਾ ਕੇ ਇਹ ਇਕੱਠਾ ਹੋ ਜਾਂਦਾ ਜੀ, ਅਤੇ ਸਾਰਾ ਤੁਰਿਆ ਫਿਰਦਾ ਜੀ ਇਹ ਸਾਰਾ
ਜ਼ਮੀਨੀ ਇੱਥੇ ਸੋਕਦੀ ਨਹੀਂ ਬਿਲਕੁਲ, ਥੱਲੇ 2-2.5 ਫੁੱਟ 3 ਫੁੱਟ ਕਿਤੇ ਮਿੱਟੀ ਕਿਤੇ 4 ਹੈ ਥੱਲੇ, ਬਾਕੀ ਪੱਥਰ ਹੀ ਪੱਥਰ ਹੈ ਜੀ। ਕੋਠਾਰੀ ਨਦੀ ਹੈ ਜੀ ਇਹ। ਇਹ ਇਲਾਕਾ ਬਹੁਤ ਪੁਰਾਣਾ ਵਸਿਆ ਹੋਇਆ ਜੀ। ਇਹ ਜਿਹੜਾ ਪਿੱਛੇ ਜਿੱਥੋਂ ਆਪਾਂ ਬਘੌਰ ਸਾਹਿਬ ਤੋਂ ਆਏ ਹਾਂ ਨਾ, ਇੱਥੇ ਹੜੱਪਾ ਸੰਸਕ੍ਰਿਤੀ ਦੇ ਨਾਲ ਉਹਦਾ ਉਲੇਖ ਜੁੜਦੇ ਆ ਜੀ। ਇੱਥੋਂ ਇੱਕ ਕੰਕਾਲ ਵੀ ਨਿਕਲਿਆ ਸੀਗਾ 7.5 ਫੁੱਟ ਦਾ, ਉਹਦੀ ਖੁਦਾਈ ਵੀ ਹੋਈ ਹੈ। ਅਤੇ ਜਿਹੜਾ ਕੋ ਕੰਕਾਲ ਹੈ ਉਹ ਬੰਬੇ ਮਿਊਜ਼ੀਅਮ ਦੇ ਵਿੱਚ ਪਿਆ ਜੀ। ਇੱਥੋਂ ਦੇ ਸਥਾਨਕ ਲੋਕਾਂ ਨੇ ਮੈਨੂੰ ਉਹਦੇ ਬਾਰੇ ਦੱਸਿਆ ਸੀਗਾ ਜੀ। ਇਲਾਕਾ ਤਾਂ ਇਹ ਬਹੁਤ ਪੁਰਾਣਾ ਵਸਿਆ ਹੋਇਆ ਜੀ। ਨਦੀਆਂ ਨੁਗਦੀਆਂ ਚੱਲਦੀਆਂ ਹੁੰਦੀਆਂ ਸੀਗੀਆਂ, ਪੁਰਾਣੀਆਂ ਜੀ ਇਹ ਨਦੀਆਂ। ਵਸਦਾ ਰਿਹਾ ਇਲਾਕਾ ਜਿਵੇਂ ਮੋਹਨ ਜੋਦੜੋ ਜਾਂ ਹੋਰ ਪੁਰਾਣੀਆਂ ਸੰਸਕ੍ਰਿਤੀਆਂ ਦੇ ਵਿੱਚ ਇਹ ਪੁਰਾਣਾ ਇਲਾਕਾ ਤਾਂ ਇਹ ਵਸੋਂ ਰਹੀ ਹੈ ਜੀ। ਹੁਣ ਜਿਹੜੀਆਂ ਚੀਜ਼ਾਂ ਬਦਲ ਚੁੱਕੀਆਂ ਆ, ਪ੍ਰਕਿਰਤੀ ਆਪਦੇ ਨਿਯਮ ਬਦਲਦੀ ਹੈ, ਮੌਸਮ ਬਦਲਦੇ ਹੈ, ਧਰਤੀ ਆਪਦੇ ਰੂਪ ਬਦਲ ਲੈਂਦੀ ਹੈ, ਉਹ ਸਾਰਾ ਕੁਛ ਉਵੇਂ ਜ਼ਿਕਰ ਹੀ ਚੱਲੀ ਜਾਂਦਾ ਜੀ ਇਹ। ਅਤੇ ਅੱਜ ਦੇ ਹਾਲਾਤ ਇਹ ਹੈ, ਸਵੇਰੇ ਪਤਾ ਨਹੀਂ ਕੀ ਹੋਣਾ ਹੈ, ਮਾਲਕ ਜਾਣਦਾ ਹੈ। ਇਹ ਸਥਿਤੀਆਂ ਅੱਜ ਦੀਆਂ ਹਨ। ਅੱਜ ਕੱਲ੍ਹ ਬਿਲਕੁਲ ਜਿਹੜੀ ਖੇਤ ਖਾਲੀ ਹੋ ਚੁੱਕੇ ਆ, ਛੋਟੇ ਛੋਟੇ ਖੇਤ ਹੈ, 2-2 ਕਿਲਾਣ ਦੇ, 3-3 ਕਿਲਾਣਾਂ ਦੇ, ਬਾਰ ਬਾਰ ਤੁਹਾਨੂੰ ਇਹ ਚੀਜ਼ ਦਿਖਾ ਰਹੇ ਹੈ। ਅਤੇ ਵਾੜਾਂ ਥੋੜ ਦੀਆਂ ਅਤੇ ਕਣਕਾਂ ਤਕਰੀਬਨ ਕੁਦਰੀਆਂ ਜਾ ਚੁੱਕੀਆਂ ਜੀ। ਅਤੇ ਤੂੜੀਆਂ ਬਹੁਤ ਜ਼ਿਆਦਾ ਸੰਭਾਲ ਕੇ ਰੱਖਦੇ, ਉਹ ਸਾਹਮਣੇ ਦਿਸਣਾ ਨਹੀਂ ਜ਼ੂਮ ਕਰਕੇ ਵੀ। ਅਤੇ ਜਿਵੇਂ ਆਪਣੇ ਪੁਰਾਣੇ ਕੱਪੜੇ ਘਰ ਵਰਤਦੇ, ਆਪਣੇ ਕੁੜਤੀ ਸਲਵਾਰ ਵਗੈਰਾ ਨੇ, ਇੱਥੇ ਜ਼ਿਆਦਾਤਰ ਸਾੜੀ ਟਾਈਪ ਵੀ ਪਹਿਨਦੇ ਆ। ਉਹ ਸਾੜੀਆਂ ਨੂੰ ਵੇਖ ਪੱਲੀਆਂ ਪੰਡਾਂ ਬਣਾ ਕੇ ਜਿਵੇਂ ਬੋਰੇ ਬਣਾ ਕੇ ਉਹਨਾਂ ਦੇ ਵਿੱਚ ਪੈਕ ਕਰ ਕਰਕੇ ਤੂੜੀ ਰੱਖਦੇ ਆ, ਅਤੇ ਤਾਂ ਕਿ ਖਰਾਬ ਨਾ ਹੋਵੇ। ਤੂੜੀ ਦੀ ਕੀਮਤ ਬਹੁਤ ਜ਼ਿਆਦਾ ਹੈ ਜੀ ਇੱਥੇ। ਜਿਹੜਾ ਇੱਕ ਇੱਕ 2-2 ਪਸ਼ੂ ਰੱਖਦੇ ਆ, ਉਹ ਬਹੁਤ ਅਹਿਮੀਅਤ ਹੈ ਉਹਨਾਂ ਵਾਸਤੇ ਤੂੜੇ ਦੀ। ਚੱਲਦੇ ਹਾਂ ਅੱਗੇ ਵੱਲ। ਆ ਜੀ ਭੀਲਵਾੜੇ ਦੇ ਨਾਲ ਜਾਂ ਕ੍ਰੈਸ਼ਰ ਦਾ ਕੰਮ ਹੈ ਜੀ। ਕ੍ਰੈਸ਼ਰ ਦੇ ਵਾਸਤੇ ਜਿਹੜਾ ਜੁਗਾੜ ਇਹ ਧਰਤੀ 'ਚ 65 ਫੁੱਟ ਡੂੰਘਾ ਚਲਾ ਜਾਂਦਾ ਜੀ। ਅਤੇ ਇਹ ਫਿਲਮਾਂ ਜੀ ਦਿਖਾਇਆ ਜਾਂਦਾ ਗੁੰਡੇ ਗੰਡੇ ਲੜਾ ਅਤੇ ਲੜਾਈ ਪੜ੍ਹਾਈ ਜੀ ਹੁੰਦੀ ਹੈ ਵੀ ਇੱਥੇ, ਹਾਂ ਵੀ ਇੱਥੇ ਆ ਕੇ ਕਬਜ਼ਾ ਲੈਣਾ, ਪੈਸਿਆਂ ਦੀ ਅਦਲਾ ਬਦਲੀ ਹੋਣੀ, ਅਤੇ ਜਿਹੜਾ ਵਾਪਸ ਲੈਣਾ ਬੰਦੇ ਨੂੰ ਫੜ ਕੇ ਲੈ ਕੇ ਕਿਡਨੈਪ ਕਰਕੇ, ਇੱਥੇ ਪੈਸੇ ਪੂਸੇ ਲੈਣ ਦੇਣ, ਹੋਰ ਐਰਾ ਵਗੈਰਾ, ਸਾਰਾ ਇਹ ਜਿਹੇ ਸੀਨ ਹੁੰਦੇ ਸਾਰੇ। ਤੁਸੀਂ ਦੇਖ ਸਕਦੇ ਹੋ ਸਾਰਾ ਜੁਗਾੜ ਉਵੇਂ ਜੀ, ਕਰੀ ਕਰੈਨਾ ਕ੍ਰੈਸ਼ਰਾਂ ਗੱਡੀਆਂ ਆਉਂਦੀਆਂ ਹੁੰਦੀਆਂ, ਗੁੰਡੇ ਛੀਕਾਂ ਮਾਰਦੇ ਆਉਂਦੇ ਹੁੰਦੇ ਆ, ਆਹ ਸਾਰੀਆਂ ਚੀਜ਼ਾਂ ਜੀ ਇਹ। ਇਹ ਭੀਲਵਾਲੇ ਦੇ ਨੇੜੇ ਕ੍ਰੈਸ਼ਰ ਦੀ ਖਦਾਨ ਆ ਜੀ ਇਹ, ਅਤੇ ਕ੍ਰੈਸ਼ਰ ਵਗੈਰਾ ਇੱਥੋਂ ਕੱਢਿਆ ਜਾਂਦਾ, ਅਤੇ ਪੱਥਰ ਵੱਡਾ ਕੱਢਿਆ ਨਾਲ ਕ੍ਰੈਸ਼ਰ ਦੀਆਂ ਫੈਕਟਰੀਆਂ ਜੀ। ਅਤੇ ਇਹ ਕਹਾਣੀ ਗੱਲਬਾਤ, ਥੱਲੇ ਜੋ ਇੰਨਾ ਡੂੰਘਾ ਵੱਗ ਗਿਆ ਤਾਂ ਪਾਣੀ ਸਿਮ ਸਿਮ ਕੇ ਆਪ ਹੀ ਆ ਗਿਆ ਜੀ, ਕੁਦਰਤੀ ਪੱਥਰ ਦੇ ਵਿਦਰੀ ਅਸੀਂ ਸਿਮ ਕੇ। ਇਹ ਭੀਲਵਾੜਾ ਰਹਿ ਗਿਆ ਇੱਥੋਂ 7-8 ਕਿਲੋਮੀਟਰ ਇੱਧਰ ਸਾਹਮਣੇ। ਅਤੇ ਇਹ ਹੈਗਾ ਜੀ ਕ੍ਰੈਸ਼ਰ ਵਾਸਤੇ ਪੱਟਿਆ ਹੋਇਆ ਟੋਹਾ, ਅਤੇ ਇਹ ਹੈਗਾ ਜੀ ਆਪਣਾ ਰੋਕਟ ਰੋਕਟ ਵੀ ਅੱਜ ਰੋਕਟ ਵੀ ਆਪਣਾ ਥੋੜ੍ਹਾ ਖੁਸ਼ ਹੈ, ਕਹਿੰਦਾ ਮੈਨੂੰ ਵੀ ਪਹਾੜ ਦਿਖਾ ਤੇ
ਅਤੇ